अस्सलाम वालेकुम, क्या हाल चाल है। मैं उम्मीद करनी हूँ तुम ठीक हो। मैं ना अज गर्दना के चावल पकाने लगी सन, तो यानी कि पुलाओ। तो यदा नाम की है ना, मैं नाम की मैं बहाना चाहनी हूँ कि मैं ना सालन पके आसी पर मेरा दिल नहीं किया। मैंने ना फ्रिज में लभिया ने गर्दना दया कर रखिया सन अम्मी यार, तो मेरा दिल किया। तो रात के 9 बजे ने तकरीबन 9 बज ही गए ने कि 9 बजे मैं आप पका के अपने वास्ते खाने लगी हाँ, क्योंकि मैं बहुत ज़्यादा पसंद ने। तो काफ़ी मेरे भैन भरा पसंद करते ही होंगे, क्योंकि यानी कि जब ये ना होटलों पर, तो होटलों पर बड़ा मज़ा आता है कि आखिर पुलाओ गर्दना वाला पुलाओ देवो। तो मैं बड़ा शौक है, तो नाले मैं अपन मावं भैन दसा किस तरीके पका जिन्हें जाच ने। फिलहाल सबनों जाच होंगी है, पर मेरा तरीका अलग है पकाने का। तो मैं स्टार्ट करनी है, पहले मैं तुम चीज़ा विखानी हाँ कि पुलाव बच्चे इस्तेमाल होंगे। चावल ने चावल आए ने, तो नए चावलों का पुलाव बहुत अच्छा पकता है, सुपर दे चावल ने। तो नए चावल ले सन, तो मैं चलो अज पहले चेक करने पुलाव पका के किस तरीके पकते हैं। ए गर्दना ने मैं टमाटर हरिया मिर्चा कट के रख ली हूँ। ए प्याज है, ए थोड़ा सारा लसन सी, क्योंकि इन्हों की ना जी होंगी ना स्मैल आती है कि गोश्त की, उन्होंने मारन वास्ते कमरे में मैं रखे आवे पाने वास्ते। ना भी पाओ कुछ नहीं होंगे, ज़्यादा भुन भी लेने चाहिए, भुनने नाल भी हो जाता सही। तो मैं हूँ स्टार्ट करनी हाँ, तो मेरिया मावं भैन मेरे नाल रहन, ते नाल जिन्हें नहीं जाच तो सह भी सकदियां ने। ते पहले मैं बालनियां चूल्हा बाल लैनी हाँ, ते एदा नाम की नाम गल करने हैं। ते अपना ही मजा आता है, रात में बंदा काफी देर पका खावे ना ते मजा आता आवे। ते घर दिया सारिया ने रोटी खा ली सी, तो मैं क्या मैं नहीं खाने, मैंने टेबल चेक करने ने। तो फिर तो मैं पहले नहीं सन पीवे, है ना नवे चावल ने ढिले हो जाते ने, तो बाद में पीवांगी। तो मैं पहले प्याज पावा, ना मिसाल बनी है खान का ते मरण का कोई पता नहीं होता, जे तां दिल करे तो पका खा लो। ऐ कि होया इंसान सोचता रह जाए, भावे सुबह जिंदगी होए ना ते आखे चलो सुबह पका खावे, भावे सुबह अल्लाह को बंदा प्यारा हो जाए। ते मैं मेरा गंडा ब्राउन हो चल, मेरे ना गंडा ब्राउन हो गया, तो हूँ मैं पानी लावा। नारी हर चीज ना, पहले मैं लसन पाया, लसन तो बाद ते नाल ना मैं गर्दना पा देनी है, क्योंकि नाल ना प्याज टमाटर हरिया मिर्चा ते इन्ना थोड़ी देर बाद ना मैं
ਨਾਲੇ ਨਮਕ ਸੱਟ ਦਿੰਦੀ ਹਾਂ ਕਿਉਂਕਿ ਮਿਕਸ ਹੋ ਜਾਏਗਾ ਵਿੱਚ ਇਹਦਾ ਨਾਮ ਇਹਦੇ ਵਿੱਚ ਗੋਸ਼ਤ ਵਿੱਚ। ਤੇ ਦਾਦਰ ਮਿਰਚਾਂ ਨੇ ਸਹੀ ਲੱਗਦੀਆਂ ਨੂੰ, ਵੈਸੇ ਦੂਸਰੀਆਂ ਮਿਰਚਾਂ ਵੀ ਹੈ ਸਨ ਤੇ ਮੈਂ ਇਹਨਾਂ ਦੇ ਚਾਵਲਾਂ ਵਿੱਚ ਨਾ ਦਾਦਰ ਪਾਉਣ ਲੱਗੀ ਹਾਂ। ਹਾਫ ਪਾ ਦਿੰਦੇ ਹਾਂ ਕਿਉਂਕਿ ਕੌੜੀਆਂ ਬੜੀਆਂ ਹੁੰਦੀਆਂ ਨੇ ਤੇ ਨਾ ਖਾਣ ਵੀ ਨਹੀਂ ਮਿਲਦੇ ਨਾ। ਤੇ ਅਸੀਂ ਇਹਨੂੰ ਰੱਖ ਨਾ ਢੱਕ ਦਿੰਦੇ ਹਾਂ। ਬਰਾਉਨ ਕਲਰ ਹੋ ਗਿਆ ਇਹਨਾਂ ਦਾ ਵੀ ਕਿਉਂਕਿ ਜ਼ਿਆਦਾ ਲੋਕੀ ਨਾ ਤਲ ਕੇ ਵੀ ਪਕਾਉਂਦੇ ਨੇ, ਮੈਂ ਤਲ ਕੇ ਨਹੀਂ ਪਕਾਉਂਦੀ। ਇਸ ਤਰੀਕੇ ਨਾਲ ਪਕਾ ਕੇ ਦੇਖਿਆ ਤੇ ਕੋਈ ਨਾ ਨਹੀਂ ਆਉਂਦੀ ਵਿੱਚੋਂ ਸਮੈਲ ਨਹੀਂ ਆਉਂਦੀ ਕੱਚੇ ਗੋਸ਼ਤ ਦੀ। ਤੇ ਮੇਰਾ ਇਹ ਡੱਬਾ ਸੀ, ਇਹ ਛੋਟਾ ਸਾਰਾ ਡੱਬਾ ਸੀ, ਮੈਂ ਚਾਵਲਾਂ ਦਾ ਕੱਢਿਆ ਸੀ। ਮੈਂ ਚਲੋ ਮੈਂ ਹੀ ਖਾ ਲੈਣਾ, ਨਵੇਂ ਚਾਵਲ ਨੇ, ਨਵੇਂ ਚਾਵਲਾਂ ਵਿੱਚ ਅਕਸਰ ਪਾਣੀ ਘੱਟ ਲੈਣਾ ਚਾਹੀਦਾ, ਫਿਰ ਢਿੱਲੇ ਨਹੀਂ ਹੁੰਦੇ ਕਿਉਂਕਿ ਮੈਂ ਡੇਢ ਡੱਬਾ ਲਾਇਆ ਵੇ ਵਿੱਚ। ਹੁਣ ਮੈਂ ਪਾਣੀ ਉਬਲਣ ਦਾ ਇੰਤਜ਼ਾਰ ਕਰਨੀ ਆ, ਪਾਣੀ ਉਬਲ ਜਾਂਦਾ ਫਿਰ ਚਾਵਲ ਪਾਵਾਂਗੀ। ਪਾਣੀ ਮੇਰਾ ਉਬਲ ਗਿਆ ਵੇ, ਹੁਣ ਮੈਂ ਪਾਵਾਂ ਚਾਵਲ ਤੇ ਅੱਲਾ ਮੈਨੂੰ ਨਸੀਬ ਕਰੇ ਰਾਤੋ ਰਾਤ ਖਾਣੇ। ਵੈਸੇ ਨਾ ਛੰਨਾ ਹੋਵੇ ਨਾ ਜਿਹਦੇ ਨਾਲ ਆਉਂਦੇ ਨੇ ਛੰਨਾ ਕੇ ਛਾਨਣਾ ਆਉਂਦੇ ਨੇ, ਛੰਨੇ ਵਿੱਚ ਪਾਣੀ ਉਤਾਰ ਲਈਏ ਨਾ ਤਾਂ ਮੈਂ ਚਮਚੇ ਨਾਲ ਪਾਏ ਨੇ ਕਿ ਪਾਣੀ ਨਾ ਜਾਏਗਾ। ਨਵੇਂ ਚਾਵਲ ਨੇ ਵੀ ਡਰ ਹੈ ਨਾ ਮੈਨੂੰ ਕਿ ਢਿੱਲੇ ਨਾ ਹੋ ਜਾਣ, ਢਿੱਲੇ ਹੋ ਜਾਣ ਤਾਂ ਫਿਰ ਮਜ਼ਾ ਵੀ ਕੋਈ ਨਹੀਂ ਆਉਂਦਾ ਖਾਣ ਦਾ। ਤੇ ਹੈ ਅਸੀਂ ਹੁਣ ਥੋੜ੍ਹਾ ਕੁ ਹੱਥ ਦੀ ਮਦਦ ਲਿਲ ਲੈਂਦੇ ਹਾਂ, ਹੱਥ ਨਾਲ ਪਾ ਲੈਂਦੇ ਹਾਂ ਕਿਉਂਕਿ ਹੁਣ ਪੈਣੇ ਨਹੀਂ ਉਹਦੇ ਨਾਲ। ਅਸੀਂ ਹੁਣ ਇਹਨੂੰ ਨਾ ਢੱਕ ਦੇਈਏ, ਥੋੜ੍ਹੀ ਦੇਰ ਚਾਵਲ ਉਬਲ ਲੈਣ ਅਤੇ ਫਿਰ ਨਮਕ ਚੈੱਕ ਕਰਕੇ ਅਤੇ ਫਿਰ ਦਮ ਲਾ ਲਿਆ। ਮੈਨੂੰ ਯਾਦ ਨਹੀਂ ਰਿਹਾ ਇਹਦੇ ਵਿੱਚ ਨਾ ਸੁੱਕਾ ਧਨੀਆ ਵੀ ਪਾਈਦਾ, ਹਾਂ ਜਿਹਦਾ ਦਿਲ ਕਰੇ ਪਾ ਲਓ ਨਹੀਂ ਤੇ ਜਿਹਦਾ ਨਹੀਂ ਦਿਲ ਕਰਦਾ ਨਾ ਪਾਓ। ਵੈਸੇ ਮੈਂ ਤਾਂ ਪਾਉਂਦੀ ਹਾਂ ਇਹਨਾਂ ਥੋੜ੍ਹਾ ਹੱਥ 'ਚ ਮਸਲ ਕੇ ਪਾ ਲਓ, ਤਰ੍ਹਾਂ ਖੁਸ਼ਬੂ ਥੋੜ੍ਹੀ ਚਾਵਲਾਂ ਦੀ ਸੋਹਣੀ ਆ ਜਾਂਦੀ ਹੈ। ਅਤੇ ਹੋਰ ਇਹ ਕਾਫੀ ਨੇ ਵਿੱਚ ਮਿਰਚਾਂ ਕਾਲੀਆਂ, ਅਤੇ ਇਹ ਮੈਂ ਨਾ ਥੋੜ੍ਹਾ ਸਾਰਾ ਜ਼ੀਰਾ ਪਾਉਣ ਲੱਗੀ ਹਾਂ ਵਿੱਚ, ਇੰਨੀ ਮਸਲ ਲਿਆ ਮੈਂ। ਅਤੇ ਹੁਣ ਮੈਂ ਇਹਨਾਂ ਨਾ ਇੰਨਾ ਹਿਲਾਈਦਾ ਨਹੀਂ ਨਵੇਂ ਚਾਵਲ ਨੇ ਨਾ, ਤਾਂ ਕਿ ਜਿਹੜੇ
ਪੁਰਾਣੇ ਚਾਵਲ ਹੁੰਦੇ ਨੇ ਨਾ ਉਹਨਾਂ 'ਚ ਪਾਣੀ ਉਨਾ ਹੀ ਪਾਈਦਾ ਜਿੰਨਾ ਚਾਵਲ ਕੱਢੇ ਹੋਣ। ਹੁਣ ਮੇਰਾ ਇੱਕ ਡੱਬਾ ਸੀ ਨਾ, ਇਹਦੇ ਵਿੱਚ ਮੈਂ 1.5 ਡੱਬਾ ਪਾਇਆ, ਤੇ ਜੇ ਪੁਰਾਣੇ ਹੁੰਦੇ ਨਾ ਚਾਵਲ ਤੇ ਉਹਦੇ ਵਿੱਚ ਪੈਣੇ ਸਨ 2 ਡੱਬੇ। ਤੇ ਹੁਣ ਅਸੀਂ ਥੋੜਾ ਸਾਰਾ ਨਾ ਇਹਨੂੰ ਨਾ ਮੈਂ ਕਲਰ ਦੇਣਾ ਮੈਂ ਜਰਾ ਕਲਰ ਪਿਆਰਾ ਹੋ ਜਾਏਗਾ, ਬਿਰਿਆਨੀ ਟਾਈਪ ਲੱਗੇਗਾ। ਤੇ ਜਿਹੜੇ ਜਿਹੜੇ ਮੇਰੇ ਭਰਾ ਰਹਿੰਦੇ ਨੇ ਨਾ ਪ੍ਰਦੇਸ਼ ਵਿੱਚ, ਪਾ ਕਰਨੀ ਤੇ ਉਹਨਾਂ ਵਾਸਤੇ ਵੀ ਸਾਨ ਹੈ, ਕੋਈ ਦਿਲ ਕਰੇ ਚਸਕਾ ਮਸਕਾ ਲਾਉਣ ਤੇ ਇੰਜ ਕਰੋ, ਪਕਾ ਲਓ ਤੇ ਲਾਓ। ਇਹ ਦੇਖੋ ਮੈਂ ਨਾ ਥੋੜ੍ਹਾ ਜ਼ਰਦਾ ਰੰਗ ਪਾਉਣ ਲੱਗੀ ਹਾਂ, ਇਹਦੇ ਨਾਲ ਥੋੜ੍ਹਾ ਕਲਰ ਚੇਂਜ ਹੋ ਜਾਏਗਾ ਚਾਵਲਾਂ ਦਾ। ਤੇ ਮੇਰੀਆਂ ਮਾਵਾਂ ਭੈਣਾਂ ਆਪਣੇ ਭਰਾਵਾਂ ਨੂੰ ਆਪਣੇ ਖਾਨਦਾਨ ਨੂੰ ਅੱਛੀ ਚੀਜ਼ ਪਕਾ ਕੇ ਦੇ ਨਾ ਖੁਸ਼ ਰਹਿੰਦੇ ਨੇ ਭਰਾ, ਫਿਰ ਅੱਛੇ ਤਰੀਕੇ ਨਾਲ ਪੈਸਾ ਲਿਆ ਕੇ ਕੜੀ ਤੇ ਰੱਖਦੇ ਨੇ। ਤੇ ਜਿੰਨਾ ਮੇਰੀਆਂ ਭੈਣਾਂ ਦੀਆਂ ਸ਼ਾਦੀਆਂ ਹੋਈਆਂ ਨੇ, ਸ਼ਾਦੀ ਸ਼ੁਦਾ ਨੇ, ਉਹ ਅੱਛੇ ਅੱਛੇ ਨਾ ਖਾਣੇ ਪਕਾ ਕੇ ਦੇਣ ਕਰਨ। ਤੇ ਹੁਣ ਮੈਂ ਲਾ ਦਿਆ ਦਮ, ਵੇਖ ਸਕਦੇ ਹੋ ਕਿੰਨਾ ਪਿਆਰਾ ਕਲਰ ਹੈ ਚਾਵਲਾਂ ਦਾ, ਤੇ ਕਿੰਨੇ ਸੋਹਣੇ ਪੇ ਲੱਗਦੇ ਨੇ। ਚੁੱਲਾ ਮੱਠਾ ਕਰ ਦਿੱਤਾ, ਤੇ ਕੈਸੇ ਲੱਗੇ ਮੇਰੇ ਚਾਵਲ ਚੈੱਕ ਕਰਿਆ ਜੀ ਇਸ ਤਰੀਕੇ ਨਾਲ ਪਕਾ ਕੇ। ਦਮ ਮੇਰੇ ਚਾਵਲਾਂ ਦਾ ਹੋ ਗਿਆ, ਤੇ ਹੁਣ ਮੈਂ ਚਾਵਲ ਪਾ ਕੇ ਤੁਹਾਨੂੰ ਖਾਂਦੀ ਹਾਂ। ਚੁੱਲ੍ਹਾ ਬੰਦ ਕਰਾਂ, ਮੇਰੇ ਪੈਰਾਂ ਦਾ ਇੰਨਾ ਪਿਆਰਾ ਕਲਰ ਹੈ, ਟਾਈਮ ਪਿਆ ਲੱਗਦਾ ਬਿਰਿਆਨੀ ਪੱਕੀ ਹੈ। ਤੇ ਵੇਖੋ ਅਗਰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਮੇਰੀਆਂ ਤਮਾਮ ਵੀਡੀਓ ਤਮਾਮ ਯੂਜ਼ਾਂ ਤੱਕ ਪਹੁੰਚ ਸਕਣ। ਅਤੇ ਇਹਦੇ ਨਾਲ ਮੈਂ ਦੋ ਫਿਕਰੇ ਨਾ ਦੇਖਣਾ ਚਾਹੁੰਦੀ ਹਾਂ, ਕਿਉਂਕਿ ਅੱਜ ਮੈਨੂੰ ਖੁਸ਼ੀ ਇੰਨੀ ਹੋਈ ਹੈ ਕਿ ਮੇਰੇ ਚਾਵਲ ਪੱਕੇ ਨੇ। ਜਿਤਨਾ ਦਿਆ ਸਰਕਾਰ ਨੇ ਮੁਝਕੋ ਉਤਨੀ ਮੇਰੀ ਔਕਾਤ ਨਹੀਂ ਹੈ, ਯੇ ਤੋ ਕਰਮ ਹੈ ਉਨਕਾ ਵਰਨਾ ਮੁਝਮੇ ਤੋ ਐਸੀ ਬਾਤ ਨਹੀਂ ਹੈ। ਕੈਸੀ ਮੇਰੀ ਆਵਾਜ਼ ਲੱਗੀ ਕਮੈਂਟ ਵਿੱਚ ਲਾਜ਼ਮੀ ਦੱਸਣ ਮੇਰੇ ਭੈਣਾਂ ਭਰਾ। ਅੱਲਾ ਹਾਫਿਜ਼।